ਦੋਸਤੋ ਤੁਸੀਂ ਬੜੇ ਓਵਰਵੈਲਮਿੰਗ ਫੰਡ ਪ੍ਰੋਵਾਈਡ ਕੀਤੇ ਹੈ ਸਾਨੂੰ ਅਤੇ ਤੁਹਾਡੀ ਮਦਦ ਨਾਲ ਹੀ ਅਸੀਂ ਆ ਰਹੇ ਹਾਂ ਅਤੇ ਛੋਟੀਆਂ ਪਿੰਡ ਦੇ ਵਿੱਚ ਅਸੀਂ ਪਤਾ ਕੀਤਾ ਅਤੇ ਆਹ ਬਜ਼ੁਰਗਾਂ ਕੋਲ ਪਹੁੰਚੇ ਕੋਈ ਬੱਚਾ ਨਹੀਂ ਹੈ ਅਤੇ 2500 ਰੁਪਏ ਰਾਸ਼ਨ ਵਾਲੇ ਦੇ ਦੇਣੇ ਸੀਗੇ ਉਹ ਦੇ ਕੇ ਆ ਰਹੇ ਹਾਂ ਅਤੇ 2500 ਰੁਪਏ ਦੀ ਹੋਰ ਮੋਨੀਟਰੀ ਹੈਲਪ ਐਕਸਟੈਂਡ ਕਰ ਰਹੇ ਇਹਨਾਂ ਨੂੰ ਅਤੇ ਵੀ ਜਿਹੜਾ ਜਿਹੜਾ ਮੇਰੇ ਹਿਸਾਬ ਨਾਲ ਵੀ ਜਿਹੜਾ ਦੋ ਬਜ਼ੁਰਗ ਹੈ ਹਸਬੈਂਡ ਵਾਈਫ ਮਾਤਾ ਜੀ ਆ ਜਾਓ ਇਹ ਮਾਤਾ ਜੀ ਇਹ ਬਜ਼ੁਰਗ ਇਹ ਦੋਨੋਂ ਇਸ ਘਰ ਚ ਰਹਿੰਦੇ ਆ ਇਹਨਾਂ ਦਾ ਕੋਈ ਵੀ ਇਹਨਾਂ ਦੀ ਇੱਕ ਬੇਟੀ ਹੈਗੀ ਹੈ ਬੇਟਾ ਕੋਈ ਨਹੀਂ ਹੋਗੀ ਇਸ ਕੋਈ ਬੇਟਾ ਨਹੀਂ ਹੈਗਾ ਇਸ ਉਮਰ ਦੇ ਵਿੱਚ ਇਹਨਾਂ ਦਾ ਕੋਈ ਮੋਢਾ ਨਹੀਂ ਹੈਗਾ ਕੱਲੇ ਨੇ ਇਹਨਾਂ ਕਮਾਈ ਦਾ ਸਾਧਨ ਨਹੀਂ ਹੈ ਕੋਈ ਇਸ ਲਈ ਜਿਹੜੇ ਤੁਹਾਡੇ ਕਰ ਕਮਲਾਂ ਦੇ ਵਿੱਚੋਂ ਮਿਹਨਤ ਦੀਆਂ ਕਮਾਈਆਂ ਦੇ ਵਿੱਚੋਂ ਪੈਸੇ ਆਏ ਆ ਅਸੀਂ ਇਹਨਾਂ ਨੂੰ ਪੈਸੇ ਦੇਵਾਂਗੇ ਇਹਨਾਂ ਨੂੰ ਰਾਸ਼ਨ ਦੇਵਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਇਹ ਚੀਜ਼ ਸਿਲਸਿਲਾ ਅਗਰ ਤੁਸੀਂ ਮੇਰੇ ਯਾਰ ਮਿੱਤਰ ਜਿਹੜੇ ਬੈਠੇ ਆ ਅਗਰ ਉਹ ਚਾਹੁੰਦੇ ਆ ਵੀ ਇਹ ਕੰਟੀਨਿਊ ਰਵੇ ਤਾਂ ਇਹਨਾਂ ਦੀ ਆਪਾਂ ਮਦਦ ਕਰਦੇ ਹਾਂ ਸਿੱਧੂ ਆਪਾਂ ਐਦਾਂ ਵੀ ਕਰ ਸਕਦੇ ਹੋ ਜਿਹੜੇ ਆਪਣਾ ਲੋਕਲ ਭਾਈ ਸਾਹਿਬ ਮਿਲਦੇ ਨੇ ਉਹ ਹਰ ਮਹੀਨੇ ਇਹਨਾਂ ਨੂੰ ਆਪਾਂ ਉਹਨਾਂ ਦੇ ਅਕਾਊਂਟ 'ਚ 1000 ਰੁਪਏ ਦੇ ਕਰੀਏ ਉਹ ਇੱਥੇ ਆ ਕੇ ਦੇ ਜਾਗਾ ਡਾਇਰੈਕਟ ਰਾਸ਼ਨ ਇੱਥੇ ਪ੍ਰੋਵਾਈਡ ਕਰ ਸਕਦੇ ਨਾ ਆਪਾਂ ਐਦਾਂ ਵੀ ਕਰ ਸਕਦੇ ਨਾ ਵੀ ਆਪਾਂ ਹਾਂ ਵੀ ਇੱਥੇ ਦਾ ਲੋਕਲ ਬੰਦਾ ਹੋਵੇ ਬੰਦਾ ਨਾ ਵੀ ਜਿਹੜਾ ਕਿ ਹਾਂ ਭਾਈ ਲਹਿਰੇ ਗਾਗੇ ਵਾਲੇ ਜਿਹੜੇ ਆਪਣੇ ਨਾਲ ਆ ਉਹਨਾਂ ਨੂੰ ਵੀ ਉਹ ਵੀ ਮਦਦ ਕਰ ਰਹੇ ਆ ਵੈਸੇ ਆਪਾਂ ਉਹਨਾਂ ਦੇ ਥਰੂ ਪੈਸੇ ਭੇਜਦੇ ਆ ਸੋ ਆ ਲੋਕਲ ਇਹਨਾਂ ਨੂੰ ਹਰ ਮਹੀਨੇ ਇਧਰ ਜਾ ਨਹੀਂ ਸਕਦੇ ਨਾ ਉਹ ਸਿੱਧਾ ਕਰ ਸਕਦੇ ਨਾ ਯਾਰ ਅੱਛਾ ਰਹੇਗਾ ਨਾ ਚਲੋ ਧੰਨਵਾਦ ਜੀ ਥੈਂਕ ਯੂ ਦੋਸਤੋ ਪਲੀਜ਼ ਪੇਜ ਨੂੰ ਵਿਜ਼ਿਟ ਕਰੋ ਲਾਈਕ ਕਰੋ ਔਰ ਸ਼ੇਅਰ ਕਰੋ ਤਾਂ ਕਿ ਹੋਰ ਲੋਕੀ ਐਨਕਰੇਜ ਹੋ ਕੇ ਔਰ ਅੱਗੇ ਆਣ ਤੇ ਆਪਾਂ ਹੋਰ ਨੀਡੀ ਫੈਮਿਲੀਜ਼ ਦੀ ਮਦਦ ਜ਼ਰੂਰ ਕਰ ਸਕੀਏ ਥੈਂਕ ਯੂ